दुश्मन नूं ये अंदाजा कराओ कि जिहड़े अंदर 40 बैठे हो 40,000 आ, तो फिर तुसीं जंग जित सकदे आ। अंदर जिहड़े 40 बैठे आ ना, जदों जकारा छड्डणगे इक्को आवाज़ दे विच ते सूईआ कहेगा मैनूं ऐ लगदा सी 40 आ, पर नहीं, आवाज़ 40,000 दी आई। 75 साल तो असीं कुट खा रहे हां, इदां ही खानी है कि इकट्ठे होणा। साडे गुरु ने सानूं सिखाया अकली पढ़ के बुझिए अकली पाइए मान। अकल नाल पढ़ के बुझदे असीं ते अकल नाल ही सानूं मान मिलदा। उहदे विचों एक ही नुकता सांझा कर लगा, जे तुहाडे पल्ले पै गया तो मैनूं लगदा बहुत कुछ तुसीं घर लै जाणा अज्ज। क्योंकि मेरा बाबा नानक कहिंदा हक पराया नानका उस सूअर उस गाए गुरपीर हामा ता भरे जा मुरदार ना खाए। ਇਦਾਂ ਹੀ ਹੈ ਫਿਰ ਗੁਰਬਾਣੀ ਤਾਂ ਉੱਥੇ ਸੱਟ ਮਾਰਦੀ ਜਿੱਥੇ ਜ਼ਖਮ ਹੋਵੇ। ਵਾਹਿਗੁਰੂ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਆਜੁਨੀ ਗੁਰਪ੍ਰਸਾਦ ਰਾਜੇ ਪਾਪ ਕਮਾਉਂਦੇ ਉਲਟੀ ਵਾੜ ਖੇਤ ਕੋ ਖਾਈ ਰਾਜੇ ਪਾਪ ਕਮਾਉਂਦੇ ਟਿਵਾੜ ਖੇਤ ਕੋ ਖਾਈ ਰਾਜੇ ਪਾਪ ਕਮਾਉਂਦੇ ਟਿਵਾੜ ਖੇਤ ਕੋ ਖਾਈ ਟਿਵਾੜ ਖੇਤ ਕੋ ਖਾਈ ਖੇਤ ਕੋ ਖਾਈ ਰਾਜੇ ਪਾਪ ਕਮਾਉਂਦੇ ਉਲਟੀ ਵਾੜ ਖੇਤ ਕੋ ਖਾਈ ਰਾਜੇ ਪਾਪ ਕਮਾਉਂਦੇ ਉਲਟੀ ਵਾੜ ਖੇਤ ਕੋ ਖਾਈ ਕਲ ਆਈ ਕੁੱਤੇ ਮੂਹੀ ਕਲ ਆਈ ਕੁੱਤੇ ਮੂਹੀ ਖਾਜ ਹੋਆ ਮੁਰਦਾਰ ਗੁਸਾ ਖਾਜ ਹੋਆ ਮੁਰਦਾਰ ਗੁਸਾਈ ਰਾਜੇ ਪਾਪ ਕਮਾਉਂਦੇ ਰਾਜੇ ਪਾਪ ਕਮਾਉਂਦੇ ਰਾਜੇ ਪਾਪ ਕਮਾਉਂਦੇ ਉਲਟੀ ਵਾੜ ਖੇਤ ਕੋ ਖਾਈ ਉਲਟੀ ਵਾੜ ਖੇਤ ਕੋ ਖਾਈ
राजे पाप कमावदे उल्टी वाड़ खेत को खाई राजे पाप कमावदे उल्टी वाड़ खेत को खाई। पर जायंदी ज्ञान बिन पर जायंदी ज्ञान बिन उड़ कुसात मुखो अलाई बिन कुसात मुखो अलाई चेले साज बजाएंदे चेले साज बजाएंदे नचन गुरु बहुबिद पाई नचन गुरु बहुबिद पाई राजे पाप कमाम दे उल्टी वाड़ खेत को खाई राजे पाप कमाम दे उल्टी वाड़ खेत को खाई सेवक बैठन करा बेच सेवक बैठन करा बेच गुर उठ करी तिनाड़े जाई काजी होए रिश्वती काजी होए रिश्वती बड़ी लेके हक गवाई बड़ी लेके हक गवाई राजे पाप कमाम दे उल्टी वाड़ खेत को खाई राजे पाप कमाम दे उल्टी वाड़ खेत को खाई। वरत्या पाप सबस जग माही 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 स्त्री पुरख दाम हित पावे आवे किथाऊ जाय वरत्या पाप सबस जग माही राजे शी मुकदम कुते जाय जगायन बैठे सुते राजे पाप कमावदे
उल्टी वाड खेत कौ खाई। राजेशी मुकदम कुते जाय जगायन बैठे सुते। कुत्ता राज बहाली है फिर चक्की चट्टे। सप्पी दुध पियाई है वे मुंह सुटे। कुत्ता राज बहाली है फिर चक्की चट्टे। सप्पी दुध पियाई है वेह मुंह सुटे। वरत्या पाप सबस जग माही। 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 राजे पाप कमाम दे उल्टी वाड खेत को खाई। राजे पाप कमाम दे उल्टी वाड खेत को खाई। उल्टी वाड खेत को खाई। उल्टी वाड खेत को खाई। वाहिगुरु जी का खालसा, वाहिगुरु जी की फतेह। असी रबाबी कीर्तन दे द्वारा ये जिहड़ा काला कानून इन्होंने लैके आंदा है, असी उहदा दिल दे सिखरां तों विरोध करदे हाँ। मैं भी किसान दा बच्चा हाँ। भाई तारू सिंह दा जन्म दिहाड़ा आने वाला 300 साल। ते भाई तारू सिंह खेती करदा सी ते इन्हां साजां ने जिस साजना सी अज कीर्तन कीता इसे नाल ही कीर्तन करदा सी सरन दे नाल। वो खोपरी लवाउणी प्रवान कर गया पर उन्हें ये नहीं कहा कि मैं गोडनियां ला दें सरकार दे अगे। मैं केवल एक दो नुकते तुहाडे नाल जिहड़े सांझे करने, मैं सिर्फ उही करके केवल 5 मिनट मैं गिण के लैणे आ, बाकी वीर भी आए हुए आ। पहला नुकता यह है कि ਵੀਰੋ ਅਸੀਂ ਸਭ ਤੋਂ ਪਹਿਲਾਂ ਸਮਝੀਏ ਸਾਡਾ ਪਾਲਾ ਕਿੰਨਾ ਨਾ ਪਿਆ। ਜਿੰਨੀ ਦੇਰ ਤੱਕ ਸਾਡੇ ਦਿਮਾਗ ਵਿੱਚ ਇਹ ਚੀਜ਼ ਨਹੀਂ ਜਾਂਦੀ ਅਸੀਂ ਆਪਣਾ ਰੋਡ ਮੈਪ ਤਿਆਰ ਨਹੀਂ ਕਰ ਸਕਦੇ। ਸਾਡਾ ਪਾਲਾ ਕਿਹਦੇ ਨਾਲ ਪਿਆ ਹੈ, ਕਿਹਦੇ ਨਾਲ ਟਕਰਾਇਆ ਸਾਡਾ। ਤਿੰਨ ਵੱਡੀਆਂ ਚੀਜ਼ਾਂ ਤੁਹਾਡੇ ਸਾਹਮਣੇ ਹੈ। ਪਹਿਲਾ ਨੰਬਰ ਹੋ ਤੁਸੀਂ ਆਪ ਜਿਹੜੇ ਫੈਸਲਾ ਕਰ ਸਕਦੇ ਆ, ਜਿਹੜੇ ਧਰਤੀ ਦੀ ਹਿੱਕ ਪਾੜ ਕੇ ਅਨਾਜ ਪੈਦਾ ਕਰ ਸਕਦੇ ਹੋ, ਪਹਿਲੇ ਤੁਸੀਂ ਆਪ ਹੋ। ਦੂਜਾ ਹੈ ਜਿਹੜਾ ਬੰਦਾ ਤੁਹਾਡੇ ਵਿੱਚ ਸੈਂਟਰ ਦੇ ਵਿੱਚ ਪੈ ਕੇ ਕਹਿੰਦਾ ਆ ਮੈਂ ਤੈਨੂੰ, ਜਿਹੜਾ ਕੁੱਤੇ ਤੋਂ ਬੱਕਰਾ ਅਤੇ ਬੱਕਰੇ ਨੂੰ ਕੁੱਤਾ ਬਣਾਉਣ ਦੀ ਸਮਰੱਥਾ ਰੱਖਦਾ ਦਿਮਾਗੀ ਤੌਰ 'ਤੇ, ਉਹਨੂੰ ਕਹਿੰਦੇ ਸ਼ੈਤਾਨ, ਉਹਨੂੰ ਕਹਿੰਦੇ ਹੈ ਵਪਾਰੀ। ਜਿਹੜਾ ਕੁੱਤੇ ਨੂੰ ਬੱਕਰਾ ਵੀ ਬਣਾ ਸਕਦਾ, ਬੱਕਰੇ ਨੂੰ ਕੁੱਤਾ ਬਣਾ ਕੇ ਵੇਚ ਸਕਦਾ ਹੈ। ਇੱਕ ਹੈਗਾ ਉਹ ਸੈਂਟਰ ਦੇ ਵਿੱਚ ਅਤੇ ਇੱਕ ਹੈ ਸਰਕਾਰ। ਹੁਣ ਤੁਸੀਂ ਦੱਸੋ ਤੁਹਾਡਾ ਪਾਲਾ ਕਿਹਦੇ ਨਾਲ ਪਿਆ ਹੈ? ਤੁਹਾਡਾ ਆਪਣੇ ਆਪ ਨਾਲ ਹੈ, ਵਪਾਰੀ ਨਾਲ ਹੈ ਕਿ ਸਰਕਾਰ ਨਾਲ ਹੈ? ਜੇ ਟਾਰਗੇਟ ਕਲੀਅਰ ਨਹੀਂ ਹੈਗਾ ਫਿਰ ਚਾਹੇ ਮੈਂ ਦੀਪ ਸਿੱਧੂ ਵੀਰ ਨੂੰ ਇੱਕ ਗੱਲ ਕਹਾਂਗਾ, ਮੈਂ ਤੁਹਾਡੀ ਕੱਲ੍ਹ ਵਾਲੀ ਵੀਡੀਓ ਵੇਖ ਚੁੱਕਿਆ, ਤੁਸੀਂ ਨੌਜਵਾਨਾਂ ਨੂੰ ਇੱਕ ਬੇਨਤੀ ਕਰਕੇ ਇੱਥੇ ਵਾਪਸ ਧਰਨੇ ਦੇ ਵਿੱਚ ਲਿਆਂਦਾ। ਅਤੇ ਤੁਹਾਡੀ ਇੱਕ ਗੱਲ ਮੈਨੂੰ ਬਹੁਤ ਪਸੰਦ ਆਈ ਜਿਹੜੀ, ਉਹ ਮੇਨ ਇਹ ਹੈ ਕਿ 75 ਸਾਲ ਤੋਂ ਅਸੀਂ ਕੁੱਟ ਖਾ ਰਹੇ ਹਾਂ, ਇੱਦਾਂ ਹੀ ਖਾਣੀ ਹੈ ਕਿ ਇਕੱਠੇ ਹੋਣਾ? ਅਤੇ ਉਹ ਵੀਰ ਨੇ ਅੱਗੋਂ ਸਵਾਲ ਕੀਤਾ ਸੀ ਅਸੀਂ ਤਾਂ ਇਸ ਜ਼ਖਮ ਦੀ ਗੱਲ ਕਰਦੇ ਹਾਂ ਜਿਹੜਾ ਹੋਣ ਦਿੱਤਾ। ਅਤੇ ਮੇਰਾ ਵੀ ਤੁਹਾਡੇ ਵਾਲਾ ਜਵਾਬ ਹੈ, ਜੇ ਇਸ ਜ਼ਖਮ ਨੂੰ ਭਰ ਦੇਣ ਅਗਲੇ ਤਾਂ ਇਹਦਾ ਮਤਲਬ ਜਿਹੜੇ ਬਾਕੀ ਜ਼ਖਮ ਨੇ ਉਹ ਵੀ ਨਾਲ ਹੀ ਭਰ ਜਾਣਗੇ ਕਿ ਅਜੇ ਰਹਿਣਗੇ? ਉਹ ਸਵਾਲ ਫਿਰ ਉੱਥੇ ਖੜਾ। ਅਸੀਂ ਚਾਹੁੰਦੇ ਕੀ ਹਾਂ? ਜਦੋਂ ਸਾਨੂੰ ਪਤਾ ਲੱਗ ਗਿਆ ਅਸੀਂ ਚਾਹੁੰਦੇ ਕੀ ਹਾਂ, ਉਹਦਾ ਮੈਂ ਇੱਕ ਸਾਫ਼ ਜਿਹੀ ਤਸਵੀਰ ਤੁਹਾਨੂੰ ਦਰਸਾਉਣ ਲੱਗਾ। ਤੁਹਾਨੂੰ ਲੱਗਦਾ ਹੋਣਾ ਸ਼ਾਇਦ ਇਹ ਬੰਦੇ ਰਬਾਬੀ ਹੈ,
ਇਹਨਾਂ ਨੂੰ ਕੀ ਪਤਾ ਸਰਕਾਰਾਂ ਕਿੱਦਾਂ ਚੱਲਦੀਆਂ ਅਤੇ ਕੀਰਤਨ ਕਰਨ ਵਾਲੇ ਆ। ਨਹੀਂ ਨਹੀਂ, ਸਾਨੂੰ ਸਾਡੇ ਗੁਰੂ ਨੇ ਇੱਕੋ ਗੱਲ ਸਿਖਾਈ ਹੈ, ਬਈਏ ਪੜ੍ਹਿਆ ਪਾਸ। ਸਾਡੇ ਗੁਰੂ ਨੇ ਸਾਨੂੰ ਸਿਖਾਇਆ ਅਕਲੀ ਪੜ੍ਹ ਕੇ ਬੁੱਝੀਏ ਅਕਲੀ ਪਾਈਏ ਮਾਣ। ਅਕਲ ਨਾਲ ਪੜ੍ਹ ਕੇ ਬੁੱਝਦੇ ਹਾਂ ਅਸੀਂ ਅਤੇ ਅਕਲ ਨਾਲ ਹੀ ਸਾਨੂੰ ਮਾਣ ਮਿਲਦਾ। ਉਹਦੇ ਵਿੱਚੋਂ ਇੱਕ ਹੀ ਨੁਕਤਾ ਸਾਂਝਾ ਕਰਨ ਲੱਗਾ, ਜੇ ਤੁਹਾਡੇ ਪੱਲੇ ਪੈ ਗਿਆ ਤਾਂ ਮੈਨੂੰ ਲੱਗਦਾ ਬਹੁਤ ਕੁਝ ਤੁਸੀਂ ਘਰ ਲੈ ਜਾਣਾ ਅੱਜ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਸਾਲਾਨਾ ਬਜਟ ਹੈ ਪਤਾ ਕਿੰਨਾ ਹੈ ਜੀ? 9.8 ਬਿਲੀਅਨ ਰੁਪਈਏ। ਇੱਕ ਹੁੰਦਾ ਲੱਖ, ਇੱਕ ਹੁੰਦਾ ਕਰੋੜ, ਉਹ ਤੋਂ ਅੱਗੇ ਆਉਂਦਾ ਅਰਬ, ਉਹ ਤੋਂ ਅੱਗੇ ਆਉਂਦਾ ਖਰਬ, ਅਤੇ ਖਰਬ ਤੋਂ ਅੱਗੇ ਤਕਰੀਬਨ ਸਿਆਣੇ ਬੰਦੇ ਗਿਣਤੀ ਨਹੀਂ ਕਰਦੇ, ਅੱਗੇ ਨੀਲ ਆਉਂਦਾ। ਸ਼੍ਰੋਮਣੀ ਕਮੇਟੀ ਦਾ ਜਿਹੜਾ ਬਜਟ ਆ ਉਹ 9.8 ਬਿਲੀਅਨ ਅਰਬ ਰੁਪਈਆ ਆ। ਪੰਜਾਬ ਸਰਕਾਰ ਦਾ ਕਿੰਨਾ ਆ? 2.3 ਟ੍ਰਿਲੀਅਨ ਡਾਲਰ। ਅਤੇ ਜਿਹੜੇ ਨਾਲ ਤੁਹਾਡਾ ਪੰਗਾ ਪਿਆ ਉਹਦਾ ਪਤਾ ਕਿੰਨਾ ਹੈ? ਜਿਹਦੇ ਨਾਲ ਤੁਹਾਡਾ ਪੰਗਾ ਪਿਆ, ਮੈਂ ਕਿਉਂਕਿ ਜਿੰਨੀ ਦੇਰ ਤੱਕ ਸਿਆਣੇ ਇੱਕ ਗੱਲ ਕਹਿੰਦੇ, ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਸਾਨੂੰ ਇੱਕ ਗੱਲ ਸਿਖਾਈ ਹੈ, ਜਿੰਨੀ ਦੇਰ ਤੱਕ ਦੁਸ਼ਮਣ ਦਾ ਅੰਦਾਜ਼ਾ ਨਹੀਂ ਤੁਸੀਂ ਭੇਦ ਨਹੀਂ ਸਕਦੇ। ਦੁਸ਼ਮਣ ਨੂੰ ਇਹ ਅੰਦਾਜ਼ਾ ਕਰਾਓ ਕਿ ਜਿਹੜੇ ਅੰਦਰ 40 ਬੈਠੇ ਉਹ 40,000 ਆ, ਅਤੇ ਫਿਰ ਤੁਸੀਂ ਜੰਗ ਜਿੱਤ ਸਕਦੇ ਆ। ਅੰਦਰ ਜਿਹੜੇ 40 ਬੈਠੇ ਆ ਨਾ, ਜਦੋਂ ਜਕਾਰਾ ਛੱਡਣਗੇ ਇੱਕੋ ਆਵਾਜ਼ ਦੇ ਵਿੱਚ, ਅਤੇ ਸੂਈਆ ਕਹੇਗਾ ਮੈਨੂੰ ਐਂ ਲੱਗਦਾ ਸੀ 40 ਆ, ਪਰ ਨਹੀਂ, ਆਵਾਜ਼ 40,000 ਦੀ ਆਈ ਹੈ। ਤੁਸੀਂ 40 ਬੈਠੇ ਕੋਈ ਗੱਲ ਨਹੀਂ, ਬਹਿ ਜਾਓ, ਪਰ ਤੁਹਾਡੀ ਆਵਾਜ਼ ਦਾ ਜਕਾਰਾ ਮੈਂ ਇਸੇ ਕਰਕੇ ਫਤਿਹ ਦੁਬਾਰਾ ਬੁਲਵਾਈ ਸੀ। ਇੱਦਾਂ ਨਹੀਂ ਹੁੰਦੇ ਸੰਘਰਸ਼, ਅੱਗ ਬਲਦੀ ਰੱਖੋ ਅੰਦਰ। ਜਿਹਦੇ ਨਾਲ ਤੁਹਾਡਾ ਪੰਗਾ ਪਿਆ ਉਹ 63 ਟ੍ਰਿਲੀਅਨ ਰੁਪੀਜ਼ ਉਹਦਾ ਬਜਟ ਆ, ਮੀਨਸ 28 ਪੰਜਾਬ ਦੀਆਂ ਸਰਕਾਰਾਂ ਖਰੀਦ ਸਕਦਾ ਉਹ, ਜਿਹਦੇ ਨਾਲ ਤੁਹਾਡਾ ਪੰਗਾ ਪਿਆ। 28 ਪੰਜਾਬ ਦੀਆਂ ਸਰਕਾਰਾਂ ਅਜੇ ਜਿਹੜੀਆਂ ਆਈਆਂ ਵੀ ਨਹੀਂ ਤੁਹਾਡੇ ਗਰਭ ਦੇ ਵਿੱਚ, ਉਹ 28 ਦੀਆਂ 28 ਖਰੀਦ ਕੇ ਤੁਹਾਡੇ 'ਤੇ ਰਾਜ ਕਰ ਸਕਦਾ। ਆ ਅਜੇ 15 ਸਾਲ ਆ ਜਿਹੜੀਆਂ ਸਾਡੀਆਂ ਬਲਾਵਾਂ, ਦੋ ਪਿਓ ਪੁੱਤ, ਆ 15 ਸਾਲ ਨਹੀਂ ਅਜੇ ਮਗਰੋਂ ਲੱਥੇ, ਅਗਲੀ ਇੱਕ ਹੋਰ ਸਾਡੇ ਪੱਲੇ ਪਈ ਆ, ਅਤੇ ਜਿਹੜੀ ਅਗਲੀ ਬਣਨੀ ਆ ਉਹਦਾ ਬਜਟ ਉਸ 63 ਟ੍ਰਿਲੀਅਨ ਰੁਪੀਜ਼ ਵਾਲੇ ਨੇ ਤੈਅ ਕਰਨਾ ਕਿ ਪੰਜਾਬ 'ਚ ਸਰਕਾਰ ਕਿਹੜੀ ਬਣੇਗੀ। ਤੁਸੀਂ ਮੋਰਚੇ ਲਾਉਂਦੇ ਰਹਿ ਜਾਣਾ। ਇਸ ਕਰਕੇ ਸਭ ਤੋਂ ਪਹਿਲਾਂ ਤਾਕਤ ਤੁਸੀਂ ਸਰਕਾਰ ਨਾਲ ਮੱਥਾ ਲਾਉਣਾ ਕਿ ਵਪਾਰੀ ਨਾਲ। ਅਸੀਂ ਕਹਿੰਦੇ ਜੀ ਅਸੀਂ ਪੈਟਰੋਲ ਪੰਪ ਬੰਦ ਕਰਤੇ, ਅਸੀਂ ਉਹਦੇ ਟੋਲ ਪਲਾਜ਼ੇ ਬੰਦ ਕਰਤੇ, ਕਰ ਦਿਓ। ਤੁਸੀਂ ਪਤਾ ਕੀ ਕੀਤਾ? ਤੁਸੀਂ ਇੱਕ ਸਮੁੰਦਰ ਦੇ ਵਿੱਚੋਂ ਇੱਕ ਕੌਲੀ ਕੱਢ ਕੇ ਬਾਹਰ ਡੋਲਤੀ ਹੈ। ਉਹ ਅਗਲੇ ਕਹਿੰਦੇ ਚੰਗਾ ਹੋਇਆ, ਵਾਹਵਾ ਖੇਡੇ ਲੱਗੇ ਹੈ, ਵੀ ਟੋਲ ਮਾਫ ਹੋ ਗਿਆ, ਖੇਡੀ ਚੱਲੋ। ਤੁਹਾਡਾ ਟਾਰਗੇਟ ਕੀ ਹੈ? ਜਿਸ ਬੰਦੇ ਨਾਲ ਤੁਹਾਡਾ ਪੰਗਾ ਪਿਆ, ਮੈਂ ਮਜ਼ਾਕੀਆ ਲਹਿਜੇ 'ਚ ਗੱਲ ਕਰਨ ਲੱਗਾ, ਇਹਨੂੰ ਸੀਰੀਅਸ ਨਾ ਲਿਆ, ਕਿਉਂਕਿ ਪਹਿਲਾਂ ਮੈਂ ਤੁਹਾਨੂੰ ਡਰਾ ਨਹੀਂ ਰਿਹਾ, ਤੁਹਾਨੂੰ ਦੁਸ਼ਮਣ ਦਾ ਭੇਦ ਦੇ ਰਿਹਾ। ਸ਼੍ਰੋਮਣੀ ਕਮੇਟੀ 117 ਸ਼੍ਰੋਮਣੀ ਕਮੇਟੀਆਂ ਦੁਬਾਰਾ ਖੜੀਆਂ ਕਰ ਸਕਦਾ ਮਿਟਾ ਕੇ, ਜਿਹਦੇ ਨਾਲ ਤੁਹਾਡਾ ਪੰਗਾ ਪਿਆ। 28 ਸਰਕਾਰਾਂ ਅੱਜ ਹੀ ਸਵਾਹ ਕਰਕੇ ਫਿਰ ਦੁਬਾਰਾ ਬਣਾ ਸਕਦਾ। ਅਤੇ ਆ ਮੋਦੀ ਵਰਗੇ ਉਹ 27 ਮਾਰ ਵੀ ਦਿਓ ਤੁਸੀਂ, ਕੱਖ ਨਹੀਂ ਹੁੰਦਾ, 27 ਹੋਰ ਖੜੀ ਕਰ ਦੇਗਾ ਉਹ, ਕੀ ਕਰੋਗੇ ਤੁਸੀਂ? ਤੁਹਾਨੂੰ ਉਹੀ ਤਰੀਕਾ ਅਪਣਾਉਣਾ ਪੈਣਾ ਜਿਹੜਾ ਤੁਹਾਡੇ ਗੁਰੂ ਨੇ ਤੁਹਾਨੂੰ ਦੱਸਿਆ। ਤੁਸੀਂ ਆਪ ਖੁਦ ਮੁਖਤਿਆਰੀ ਕਿੱਦਾਂ ਲੈਣੀ ਹੈ, ਤੁਹਾਡੇ ਅੰਦਰ ਕੀ ਹੈ, ਤੁਸੀਂ ਆਪਣੀ ਸਰਕਾਰ ਕੋਲੋਂ ਕੀ ਮਨਵਾਉਣਾ ਚਾਹੁੰਦੇ। ਅਗਲਾ ਆਪਣੀ ਘਰਵਾਲੀ ਦੇ ਜਨਮ ਦਿਨ 'ਤੇ 250 ਕਰੋੜ ਦੀ ਪਾਰਟੀ ਕਰਦਾ ਹੈ, ਇਕੱਲੀ ਆਪਣੀ ਘਰਵਾਲੀ ਦੇ, ਅਤੇ ਜੈੱਟ ਦਿੰਦਾ ਹੈ ਉਹਨੂੰ ਗਿਫਟ ਦੇ ਵਿੱਚ 240 ਕਰੋੜ ਦਾ, 500 ਕਰੋੜ ਰੁਪਈਆ ਲਾ ਦਿੰਦਾ ਹੈ ਉਹ। ਦੁਨੀਆ ਦੀਆਂ 10 ਮਹਾਨ ਵੱਡੇ ਪੈਸੇ ਵਾਲੀਆਂ ਹਸਤੀਆਂ ਜਿਹੜੀਆਂ, ਉਹਨਾਂ ਦੇ ਵਿੱਚੋਂ 4 ਨੰਬਰ 'ਤੇ ਉਹਦਾ ਨਾਮ ਆਉਂਦਾ ਹੈ। ਇਸ ਕਰਕੇ ਵੀਰੋ, ਬਿਲਕੁਲ ਸਹੀ ਕਿਹਾ ਦੀਪ ਸਿੱਧੂ ਵੀਰ ਨੇ, ਮੈਂ ਅੱਜ ਤੋਂ ਪਹਿਲਾਂ ਨਾ ਵੀਰ ਨੂੰ ਜਾਣਦਾ ਸੀ, ਮੈਂ ਨਹੀਂ ਜਾਣਦਾ, ਪਰ ਉਹਦੇ ਦਿਲ ਦੇ ਵਿੱਚੋਂ ਜਿਹੜੀ ਆਵਾਜ਼ ਨਿਕਲੀ ਹੈ ਕੱਲ੍ਹ ਕਿ ਮੇਰੀ ਆਤਮਾ ਸਮਰਪਿਤ ਆ। ਪਰ ਵੀਰ ਮੇਰੇ, ਮੈਂ ਇੱਕ ਹੱਥ ਬੰਨ ਬੇਨਤੀ ਕਰਨ ਲੱਗਾ, ਬੜਾ ਧੋਖਾ ਕੀਤਾ ਅਜੇ ਤੱਕ ਬਰਗਾੜੀ ਵਾਲੇ ਸਭ ਕੁਝ ਵੇਚ ਵੱਟ ਕੇ, ਅਤੇ ਪਤਾ ਨਹੀਂ ਕਿੱਥੇ ਜਾ ਬੈਠੇ ਆ, ਸਾਨੂੰ ਲੱਭੇ ਨਹੀਂ। ਸਾਨੂੰ ਗੁਰੂ ਗ੍ਰੰਥ ਸਾਹਿਬ ਵੱਲ ਦੀ ਬੇਅਦਬੀ ਕਰਨ ਵਾਲੇ ਸਾਡੇ ਘਰੇ ਬੈਠੇ ਨਹੀਂ ਅਸੀਂ ਫੜ ਸਕੇ, ਜਿਨ੍ਹਾਂ ਨੇ ਬੇਅਦਬੀ ਕੀਤੀ ਹੈ। ਉਸ ਤੋਂ ਬਾਅਦ
गुरु ग्रंथ साहब जी के सरूप गायब करते अजे तक असी उन्होंने गलवे नूं हाथ नहीं पा सके। असी मोर्चे की गल करते हैं, तुसी पिछे लिखिया शंभू मोर्चा, तो मैं तो इको ही मोर्चे नूं जानदा, उहदा नां हैगा जैतों का मोर्चा। तो उत्थे जिदा असी कीर्तन करते हैं ना, जिदा असी कीर्तन करते हैं, तो मैं वीरां नूं नाल दियां नूं एक गल कही, जे मोर्चा भेट चढ़दा ना, जे मोर्चा शिखर ते जांदा है ते गोली इत्थे खानी पैंदी है रबाब नाल कीर्तन करदिआं, फिर किसे बन्ने लगदी गल। ते जे गल्लां करनियां अपने दुश्मन नूं पहचाणो पहलां, तुहाडा दुश्मन कौण है। हुण मैं चलिआं सिर्फ हल वल, दो नुकते दसण लगा, चंगे लगे रख लिओ, नहीं लगे तां मैं तां अपना फर्ज निभाउणा, सच बोलना। तुसीं कहिंदे असीं की करिए, साडी फसल नहीं, तुहानूं किन्ने कहा कणक ते झोना बीजण वास्ते। मैं एक कहानी सुनाउण लगा, चंगी लगे रख लिया जी। 1997 दे विच 10,000 तो 12,000 ठेका सी किले का, जिहदी गल मैं करदा आ ट्रिलियन डॉलर वाले की, उन्हें अपने लड़ाकू भेजे पंजाब की धरती दे, कहिंदा जाओ पता करो वेखो का किसान की औकात किन्नी है। वो जो इत्थे तुहाडी जमीन ते आया ना, अज जंडियाले वाली साइड, तो जटा नूं कहिंदा किन्ना ठेका लैंदे जी साल का, वह कहिंदे जी असी लैने 12,000। कहिंदा 30,000 दे दिए तो किवें चलू, वह कहिंदा जे 30,000 देता तो होर की चाहिए। उन्होंने 30,000 रुपया ठेका, उस वेले 12,000 ठेके चो 30,000 ठेका दे के किले का 200 किला जमीन जंडियाले दे लागे लई, उहदे विचों सफेद मूसली जिहड़ी 100 रुपये की 10 ग्राम है, 10,000 रुपये किलो विकन वाली चीज़ जंडियाले दे 200 किलियां दे विचों पट के अरबां रुपयां दा विदेश दे विच सफेद मूसली वेच के जटां नूं कहिंदा चको 30,000 दा ठेका। तुहानूं अजे तक नहीं पता लगा फसल किदां बीजणी, इहदे विच पैदा की करना है। पंजाब गुरु नानक साहब ने चोण की है पंजाब की, वीर मेरे गल बहुत बहुत डूंगी है। गुरु नानक साहब ने होर किसी जमीन नूं तरजीह नहीं दिती, पंजाब की जमीन ते आके बुढ़े बारे हल वाया, उहदा मतलब समझो पंजाब नाल दा मौसम, पंजाब नाल दीआं फसलां, पंजाब नाल दी जमीन दुनिया च किसे कोल नहीं हैगी। दागिस्तान दे लोग, दागिस्तान देश दे लोग, जे एक मंजा जमीन मिल जाए ना किते पहाड़ां दे विच उहनां नूं, ते ओह अल्लाह दी बंदगी दे विच पंज पहर बंदगी करदे आ, शुक्र आ मालका तसूं एक मंजा जमीन दित्ती है, एक मंजा ते तुहाडे कोल पूरी दी पूरी धरती मालक ने दित्ती, तुसीं फिर अजे व्यापारियां दे मूंह अल वेने असीं फसल कीड़ी बीजीए। तुसीं इहनां दे कहिण ते हरी क्रांति लिया के अपने जवाकां नूं जहर खवाया, तुसी दुध ते टीके ला ला के ऑक्सीटोसन दे अपने बच्चों दियां अपनियां नौआं धीआं दे गर्भ दे विच ही बच्चे मरवा दिते, ऑक्सीटोसन दा दुध पिया पिया के, किहदे वास्ते असी अमीर हो जाइए असी पैसा कमा लीए। सतगुरु गुरु नानक साहब कहिंदे लोभी का विसाह ना कीजै जे का पार वसाए, लोभी का विसाह ना करियो, वह आप भी मरेगा तुहानू मरवेगा। तो वीर मेरे अगला नुकता, करजा बड़ा जी पंजाब दे किसान दे, यहूदियां ने एक प्लैन बनाया, 2.5 करोड़ ने वह पूरी दुनिया के, उन्होंने एक प्लैन बनाया, जदों उन्हों का कोई बंदा, पहली गल तो उन्हों का बंदा जमदा ही अरबां पति, वह करजदार नहीं होंदा, पर उन्होंने एक स्कीम बनाई है, जदों भी करजा किसी ते चढ़ जाए, चीने जापानी यहूदी ये तीनों एक काम करते हैं, जदों भी उन्हों का बंदा गोडनिया ला जाता है, करजे थले आ जाता है, वह सिर्फ एक एक रुपया वो अकाउंट पाते हैं, रात को 2.5 करोड़ रुपया वो मेज़ पर पिया होंगे। असी एक गल करते हैं, साडा भरा लागे फाह लैके मर जाए, असी उन्हें कदे 100 रुपया नहीं दिता। किसानों वो तुहानू जान गई है सरकार कि तुसी भरा भरा दे सिर च डांग मारन तैयार है, वो खेत दियां वट्टां जिहड़ा भरा तुहाडे नाल 35 साल तो पैली वाहुंदा, तुसी हल नाल उहदी वट वढ़न नूं नहीं हटदे, ये गल सरकार नूं पता आ भी इहदी एक फाल जिहड़ी लैके जांदा है वट तों वढ के, इहदे नाल इहदा ढिड नहीं भरना, पर इहदे अंदर एक क्वालिटी है, इहनूं जदों मर्जी ठग लो। इस करके मोदी ने हुण तुहाडे सेंटर दे विच व्यापारी तारे है जिहड़े कुत्ते नूं बकरा ते बकरे नूं कुत्ता बना दिंदे है। तो हुण अखीर दे उते इको टारगेट सैट कर लो, तुसी उहदे नाल लड़ना आ जिहड़ा 28 सरकारां बना सकदा रातों रात, कि तुसी इहनां नाल लड़ना जिहड़े तुसी वोटां पा के सिर ते बाए।
इन्नी क मेरी बेनती प्रवान करिया जी। दूजी गल असी चाहुंदे आ, मैं एक मेरे वीर ने मैनू सिर्फ एक कविता भेजी है, मैं वह सिर्फ एको दो लाइना उहदियां सांझियां करके तो मैं उस तो बाद समाप्ति कर देनी है। कहिंदा ये लहर नहीं वीरे, मैं एक मिनट च समाप्ति कर देनी, ये लहर नहीं है ज्वालामुखी है, ये लहर नहीं ये ज्वालामुखी है, अंत नूं अक के बोलिया कोई दुखी है। असी हसदे खेडदे इत्थे नहीं आए कि असी मौजां मानन आए हाँ। एक गल याद रखियो सरकार नूं, वैसे तो सुनदे होणे आ, सानूं सवेरे ही मिल पए सी, कहिंदा मैं CID तों हाँ, आपदा नाम लिखा दो। मैं कहा लिख दो रबाबी है, की करोगे रबाबियां दा, उह ते बाबर अगे वी बोली है, कख नहीं कर सकते तुसी साडा, कख नहीं कर सकते। सो कहिंदा अंत नूं अक के बोलिया कोई दुखी है, घर विच्चों निकल के हर बंदा आया सड़क ते, सीने विच है दर्द जुबान बेरुखी है। हुण ते ऐ लगदा वी इन्हां नूं गाणा कढ़ीए, जुबान बेरुखी है, घर दे भेती बिन लंका कौन ढा सकदा, दसो घर दे भेती बिन लंका कौन ढा सकदा, धुआं ताइयों उठिया कोई अंदर धूणी तुखी है, धुआं तां उठिया जे कोई अंदर धूणी तुखी है। ये तो पहला सी कि हुकूमत सार चलांगे, जिदा हुकूमत कहेगी उदा चली जावा, ये पहला सी कि हुकूमत सार चलांगे, पर हुण हुकूमत नहीं, मसला जमीर मुखी है। हुण सर हुकूमत का मसला नहीं, हुण मसला जमीर मुखी, साडी हुण जमीर कहेगी। पहला सरकार कहती सी असी तुहाडी फसल चक लैं, असी कहिंदे कोई नहीं चक लो। वर्तमान विच लड़ना पैंदा जोधी, वर्तमान विच लड़ना पैंदा जोधी तैनू, भविख अपना जेकर तू रहना, भविख अपने विच जे तू रहना सुखी है, तैनू वर्तमान विच लड़ना पएगा। जिदा आ साडे वीर तुसी सारे पंजाब दे किसान इत्थे आ के बैठे हो, मैं एक कहानी सुनाउण लगा, गड्डी विच वीरां नूं वी सुनाई, एक तुहानूं सुना दिंदा। पुर्तगाल दे विच एक किसान है, बड़ा कहानी सुनावांगा पर रिजल्ट नहीं, क्योंकि मैनूं पता मेरे वीर सेखों साहब ते जिन्ने वी इत्थे बैठे ने ओह सारे रमज नूं पछाणदे आ, वीर दीप सिद्धू हो गया, जिन्ने वी साडे वीर आए हुए आ ਉਹ ਸਾਰੇ ਰਮਜ ਨੂੰ ਪਛਾਣਦੇ। ਮੈਂ ਰਮਜ ਸੁਣਾਉਣ ਲੱਗਾ ਕਹਾਣੀ ਦੇ ਵਿੱਚ, ਅੱਗੋਂ ਰਮਜ ਸਮਝ ਲਿਆ ਜੇ। ਪੁਰਤਗਾਲ ਦੇ ਵਿੱਚ ਕਿਸਾਨ ਸੀ, ਬੜਾ ਇਮਾਨ ਵਾਲਾ, ਗੁਰੂ ਵਾਲਾ, ਰੱਬੀ ਇਬਾਦਤ ਕਰਨ ਵਾਲਾ, ਦ੍ਰਿੜਤਾ ਵਾਲਾ, ਸਬਰ ਵਾਲਾ, ਜੇਰੇ ਵਾਲਾ। ਦੋ ਸ਼ੈਤਾਨ ਸੀ, ਜਿੱਦਾਂ ਅਸੀਂ ਮੰਨਦੇ ਹਾਂ ਨਾ ਕਿ ਸਾਡੇ ਮਾੜੇ ਕਰਮ, ਪੁਰਤਗਾਲੀ ਇਹ ਮੰਨਦੇ ਆ ਕਿ ਸ਼ੈਤਾਨ ਸਭ ਕੁਝ ਕਰਾਉਂਦਾ ਤੁਹਾਡੇ ਕੋਲ, ਜਿੱਦਾਂ ਮੁਸਲਮਾਨ ਵੀਰ ਮੰਨਦੇ ਆ ਕਿ ਸ਼ੈਤਾਨ ਉਹਨੂੰ ਪੱਥਰ ਮਾਰਦੇ ਆ। ਕਹਿੰਦੇ ਵੱਡੇ ਸ਼ੈਤਾਨ ਨੇ ਛੋਟੇ ਸ਼ੈਤਾਨ ਨੂੰ ਕਿਹਾ ਕਿ ਜਿਹੜਾ ਕਿਸਾਨ ਹੈ ਇਹਦਾ ਇਮਾਨ ਅਤੇ ਇਹਦੀ ਇੱਜ਼ਤ ਮਿੱਟੀ 'ਚ ਮਿਲਾਉਣੀ ਹੈ, ਕੀ ਕਰ ਸਕਦਾ ਹੈ। ਉਹ ਛੋਟਾ ਸ਼ੈਤਾਨ ਕਹਿੰਦਾ ਤੇ ਗੱਲ ਹੀ ਕੋਈ ਨਹੀਂ, ਆਪਾਂ ਉਡਾ ਦਿਆਂਗੇ। ਉਹ ਕਹਿੰਦਾ ਜਾ ਫਿਰ ਤੈਨੂੰ ਮੈਂ ਇਨਾਮ ਦਿਆਂਗਾ, ਪਰ ਜੇ ਨਾ ਕਰ ਸਕਿਆ ਤਾਂ ਗਰਦਨ ਲਾਹ ਦਿਆਂਗਾ ਧੋਣ ਤੋਂ। ਉਹ ਕਹਿੰਦਾ ਜੀ ਗੱਲ ਹੀ ਕੋਈ ਨਹੀਂ। ਉਹ ਆਇਆ, ਉਹਨੇ ਵੇਖਿਆ ਪਹਿਲਾਂ ਦੋ ਦਿਨ ਕਿਸਾਨ ਕਰਦਾ ਕੀ ਹੈ, ਉਹਨਾਂ ਦੇ ਪੁਰਤਗਾਲ ਦੇ ਵਿੱਚ ਘੋੜਿਆਂ ਨਾਲ ਖੇਤੀ ਕਰਦੇ ਆ। ਤਾਂ ਉਹਨੇ ਜਦੋਂ ਵੇਖਿਆ ਕਿਸਾਨ ਸਵੇਰੇ ਰੋਟੀਆਂ ਲੈ ਕੇ ਆਉਂਦਾ ਅਤੇ ਉਹੀ ਰੋਟੀਆਂ ਖਾ ਕੇ ਸਾਰਾ ਦਿਨ ਹਲ ਵਾਹੁੰਦਾ ਅਤੇ ਧਰਤੀ ਦੀ ਹਿੱਕ ਚੀਰ ਕੇ ਵਿੱਚੋਂ ਅਨਾਜ ਪੈਦਾ ਕਰਦਾ, ਉਹ ਆਉਂਦਾ ਇਹ ਭੁੱਖ ਨਾ ਵਿਲਕੇਗਾ ਅਤੇ ਮੈਂ ਇਹਨੂੰ ਔਫਰ ਕਰਾਂਗਾ ਅਤੇ ਇਹ ਲਾਲਚੀ ਹੋ ਕੇ ਸਭ ਕੁਝ ਛੱਡ ਦੇਗਾ। ਉਸ ਸ਼ੈਤਾਨ ਨੇ ਉਹਦੇ ਹੈਟ ਵਿੱਚ, ਜਿਹੜਾ ਸਿਰ ਤੋਂ ਟੋਪੀ ਲਾਈ ਸੀ, ਉਸ ਹੈਟ ਵਿੱਚ ਪਈਆਂ ਹੋਈਆਂ ਦੋਵੇਂ ਰੋਟੀਆਂ ਪੌਣੇ ਵਿੱਚੋਂ ਚੱਕ ਲਈਆਂ ਅਤੇ ਗਾਇਬ ਕਰਤੀਆਂ, ਸੁੱਟਤੀਆਂ। ਉਹ ਕਿਸਾਨ ਜਦੋਂ ਭੁੱਖ ਲੱਗੀ ਵਾਪਸ ਆਇਆ ਦੁਪਹਿਰ ਨੂੰ, ਤਾਂ ਉਹਨੇ ਵੇਖਿਆ ਰੋਟੀ ਹੈ ਨਹੀਂ, ਉਹਨੇ ਪਰਵਰਦਗਾਰ ਦੇ ਅੱਗੇ ਹੱਥ ਚੱਕ ਕੇ ਉਹਨੇ ਕਿਹਾ ਸੱਚੇ ਪਾਤਸ਼ਾਹ, ਹੋ ਸਕਦਾ ਕੋਈ ਜੀ ਲੈ ਗਿਆ ਹੋਵੇ, ਹੋ ਸਕਦਾ ਕੋਈ ਚਿੜੀ ਕਾਂ ਲੈ ਗਿਆ ਹੋਵੇ, ਪਰ ਸੱਚੇ ਪਾਤਸ਼ਾਹ ਹੈ ਰੱਬ, ਮੈਨੂੰ ਸਬਰ ਦੇ, ਮੈਨੂੰ ਸਬਰ ਦੇ। ਉਹਨੇ ਪਾਣੀ ਪੀਤਾ, ਹਲ ਵਾਹੁਣ ਚਲਾ ਗਿਆ, ਸ਼ੈਤਾਨ ਦਾ ਪਾਜ ਨਾ ਚੱਲਿਆ। ਉਹ ਜਦੋਂ ਵੱਡੇ ਸ਼ੈਤਾਨ ਕੋਲ ਗਿਆ, ਉਹ ਕਹਿੰਦਾ ਵੀ ਤੂੰ ਫੇਲ ਹੋ ਗਿਆ, ਮੇਰਾ ਜੀ ਕਰਦਾ ਮੈਂ ਤੈਨੂੰ ਤੇਲ 'ਚ ਤਲ ਦਿਆਂ। ਉਹ ਕਹਿੰਦਾ ਜੀ ਇੱਕ ਮੌਕਾ ਹੋਰ ਦੇ ਦਿਓ। ਉਹ ਕਹਿੰਦਾ ਇੱਕ ਹੋਰ। ਉਹ ਵਾਪਸ ਆਇਆ ਕਿਸਾਨ ਕੋਲ, ਕਿਸਾਨ ਦਾ ਹਮਦਰਦ ਬਣ ਕੇ, ਹੁਣ ਗੱਲ ਤੁਹਾਡੇ ਪਤੇ 'ਚ ਆ ਜਾਣੀ ਹੈ ਕਿੱਦਾਂ ਵੜਿਆ ਸਾਡੇ ਜੋ। ਉਹ ਕਿਸਾਨ ਦਾ ਹਮਦਰਦ ਬਣ ਕੇ ਆਇਆ ਹਰੀ ਕ੍ਰਾਂਤੀ ਦੇ ਰੂਪ ਵਿੱਚ। ਜਦੋਂ ਹਮਦਰਦ ਬਣ ਕੇ ਆਇਆ, ਕਹਿੰਦਾ ਵੀ ਜੇ ਮੈਂ ਤੈਨੂੰ ਇੱਕ ਸਲਾਹ ਦੇਵਾਂ, ਤੈਨੂੰ ਮੈਂ ਮਾਲਾ ਮਾਲ ਕਰ ਦਿਆਂਗਾ। ਸਤਿਗੁਰੂ ਨੇ ਕਿਹਾ ਸੀ ਨਾ, ਬਿਨਾਂ ਸੰਤੋਖ ਨਹੀਂ ਕੋਈ ਰਾਜੇ, ਬਿਨਾਂ ਸੰਤੋਖ ਤੋਂ ਤੇਰੇ ਤੋਂ ਰੱਜਿਆ ਨਹੀਂ ਜਾਣਾ।
ਭੁੱਖਿਆਂ ਭੁੱਖ ਨਾ ਉਤਰੀ ਗੱਲੀ ਭੁੱਖ ਨਾ ਜਾਏ। ਭੁੱਖਿਆਂ ਭੁੱਖ ਨਹੀਂ ਉਤਰਦੀ, ਗੱਲਾਂ ਨਾਲ ਭੁੱਖ ਨਹੀਂ ਜਾਂਦੀ। ਹੋਇਆ ਕੀ ਜੀ, ਉਹਨੇ ਜਦੋਂ ਕਿਹਾ ਵੀ ਮੈਂ ਤੈਨੂੰ ਮਾਲਾਮਾਲ ਕਰ ਦਾਂਗਾ, ਕਿਸਾਨ ਦੀ ਤਵੱਜੋ ਵਧੀ। ਉਹ ਕਹਿੰਦਾ ਕਿੱਦਾਂ? ਉਹ ਕਹਿੰਦਾ ਇਸ ਵਾਰੀ ਮੀਂਹ ਬੜੇ ਪੈਣੇ ਹੈ, ਤੂੰ ਖੇਤੀ ਉੱਚੇ ਥਾਂ 'ਤੇ ਬੀਜ ਅਤੇ ਬਾਕੀ ਜਿਹੜੇ ਨੇ ਉਹ ਉਹਨਾਂ ਨੂੰ ਛੱਡ ਦੇ ਤੂੰ, ਤੂੰ ਮੇਰੇ ਆਖੇ ਲੱਗ। ਉਹ ਕਹਿੰਦਾ ਠੀਕ ਹੈ, ਉੱਚੇ ਥਾਂ 'ਤੇ ਤਾਂ ਖੇਤੀ ਬਣ, ਮੇਰੀ ਜ਼ਮੀਨ ਜਿਹੜੀ ਫਸਲ ਹੈਗੀ ਸੁੱਕ ਜਾਏਗੀ। ਉਹਦਾ ਮੇਰੇ ਆਖੇ ਲੱਗ, ਉਹਦੇ ਆਖੇ ਲੱਗਾ, ਉਹਨੇ ਉੱਚੇ ਥਾਂ 'ਤੇ ਖੇਤੀ ਬੀਜੀ, ਮੀਂਹ ਬੜਾ ਪਿਆ, ਖੇਤੀ ਸਾਰੀ ਲੋਕਾਂ ਦੀ ਬਰਬਾਦ ਹੋ ਗਈ, ਉਹ ਬਚ ਗਿਆ, ਉਹਦੇ ਕੋਲ ਪੈਸੇ ਆ ਗਏ। ਕਿਸਾਨ ਹੋ ਗਿਆ ਲਾਲਚੀ, ਇਮਾਨ ਡੋਲ ਗਿਆ ਹੁਣ ਉਹਦਾ, ਕਿਉਂਕਿ ਪੈਸਾ ਹੀ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਨੇ ਬਹਾਦਰ ਸ਼ਾਹ ਦੇ ਪੈਰਾਂ 'ਚ ਸੁੱਟੇ ਸੀ ਸਿੱਕੇ, ਲੈ ਆਹ ਕਰਾਮਾਤ ਇਹਦੇ ਨਾਲ ਵੱਡੇ ਤੋਂ ਵੱਡਾ ਬੰਦਾ ਖਰੀਦਿਆ ਜਾ ਸਕਦਾ। ਤਾਂ ਉਸ ਵੇਲੇ ਉਹਨੇ ਕਿਹਾ ਵੀ ਬਿਲਕੁਲ ਬਣ ਗਈ ਗੱਲ, ਇਹ ਜਿਹੜਾ ਬੰਦਾ ਨਾ ਮੇਰੇ ਨਾਲ ਆਇਆ, ਇਹ ਬੰਦਾ ਮੇਰਾ ਬਿਲਕੁਲ ਪੱਕਾ ਹਮਦਰਦੀ ਹੈ। ਉਹਨੇ ਕਿਹਾ ਕਿਸਾਨ ਨੂੰ ਇਸ ਵਾਰੀ ਉੱਚੇ ਨਾ ਬੀਜੀ, ਇਸ ਵਾਰੀ ਨੀਵੀਂ ਬੀਜੀ, ਇਸ ਵਾਰੀ ਮੀਂਹ ਨਹੀਂ ਪੈਣੇ। ਉਹ ਕਹਿੰਦਾ ਠੀਕ ਹੈ। ਉਹ ਆਖੇ ਲੱਗਾ, ਉਹਨੇ ਨੀਵੀਂ ਬੀਜੀ, ਨੀਵੀਂ ਬੀਜੀ, ਉੱਚੇ ਵਾਲਿਆਂ ਨੇ ਉਹਦੇ ਮਗਰ ਲੱਗ ਕੇ ਉੱਚੀ ਬੀਜੀ, ਜਿੱਦਾਂ ਸਾਡੇ ਵਾਲੇ ਕਰਦੇ ਆ। ਇੱਕ ਜਣੇ ਨੇ ਘਰ ਵਾਲੇ ਨੇ, ਇੱਕ ਨੇ ਕਿਸਾਨ ਨੇ ਆਲੂ ਬੀਜੇ, ਉਹ ਆਉਂਦਾ ਜੇ ਇਹਨੇ ਬੀਜੇ ਸ਼ਰੀਕਾ ਹੀ ਆ, ਫਿਰ ਵੇਖੀ ਜਾਊਗੀ, ਲਾ ਦਿਓ 25 ਕਿਲੋ ਆਲੂ ਅਤੇ ਮੁੜ ਕੇ ਟਰਾਲੀ ਲੈ ਕੇ ਅਤੇ ਉੱਥੇ ਸੜਕਾਂ 'ਤੇ ਸੁੱਟਦੇ ਫਿਰਦੇ। ਉਹ ਰੀਸ ਨਾ ਕਰੋ, ਆਪਣੀ ਲਕੀਰ ਖੁਦ ਖਿੱਚੋ, ਆਪਣੇ ਆਪ ਨੂੰ ਖੁਦ। ਜਿਹੜਾ ਵਪਾਰੀ ਤੁਹਾਡੇ ਛੱਲੀ ਦੇ ਉੱਤੇ 65 ਰੁਪਈਏ ਲੈ ਕੇ ਮੌਲ 'ਚ ਵੇਚਦਾ, ਕੀ ਗੱਲ ਤੁਹਾਡੇ ਕੋਲੋਂ ਨਹੀਂ ਵਿਕਦੀਆਂ? ਸਾਨੂੰ ਸ਼ਰਮ ਆਉਂਦੀ ਹੈ ਦੁਕਾਨ ਲਾਉਣ ਲੱਗਿਆਂ, ਸਾਨੂੰ ਸੰਗ ਆਉਂਦੀ ਹੈ। ਅਸੀਂ ਆਪਣਾ ਸਭ ਕੁਝ ਦੁਕਾਨਾਂ ਵਾਲਿਆਂ ਨੂੰ ਵੇਚ ਕੇ ਅੱਜ ਧਰਨੇ 'ਤੇ ਬੈਠੇ ਹਾਂ ਨਾ ਕਿਸਾਨੋਂ, ਜਿੱਦਣ ਤੁਹਾਨੂੰ ਦੁਕਾਨਾਂ ਲਾਉਣੀਆਂ ਆ ਗਈਆਂ ਨਾ, ਉੱਦਣ ਤੁਸੀਂ ਆਪਣੀ ਫਸਲ ਆਪਣੀ ਦੁਕਾਨ 'ਤੇ ਖੁਦ ਵੇਚ ਸਕਦੇ। ਜੇ ਤੁਹਾਡੇ ਵਪਾਰੀ ਛੱਡ ਕੇ ਸਰਕਾਰ ਵੀ ਚੀਕਾਂ ਮਾਰਦੀ ਘਰ ਆਏਗੀ ਤੁਹਾਡੇ। ਉਸ ਨੇ ਕੀ ਕੀਤਾ, ਨੀਵੀਂ ਬੀਜਤੀ, ਪੈਸਾ ਹੋਰ ਆ ਗਿਆ। ਹੁਣ ਸ਼ੈਤਾਨ ਨੇ ਕਿਹਾ ਫਿਰ ਬਣ ਜੇ ਗੱਲ, ਕਹਿੰਦਾ ਕਿੱਦਾਂ? ਕਹਿੰਦਾ ਕਰ ਦਿਓ ਪਾਰਟੀ। ਫਿਰ ਰਾਤ ਨੂੰ ਉਹਨੇ ਐਡੀ ਵੱਡੀ ਪਾਰਟੀ ਅਰੇਂਜ ਕਰਵਾਈ ਵੀ ਕਿਸਾਨ ਦਾ ਸਾਰਾ ਹੀ ਪੈਸਾ ਲਵਾ ਤਾ, ਜਿੱਦਾਂ ਅਸੀਂ 25-25 ਲੱਖ ਵਿਆਹਾਂ 'ਤੇ ਲਾਉਂਦੇ ਹਾਂ। ਐਰਕੀ ਕੁੜੀ ਨੂੰ ਦਾਜ ਦੇਣਾ, ਮੁੰਡੇ ਵਾਲਿਆਂ ਦਾ ਮੂੰਹ ਭਰ ਦੇਣਾ, ਤੁਸੀਂ ਮੁੰਡਾ ਹੀ ਉਹ ਲੱਭੋ ਹਾਂ ਜਿਹੜਾ ਦਾਜ ਨਹੀਂ ਲੈਂਦਾ। ਐਰਕੀ ਅਸੀਂ ਆਪਣੇ ਪੁੱਤ ਦਾ ਵਿਆਹ ਕਰਨਾ, ਗੁਆਂਢੀਆਂ ਦੀਆਂ ਕੰਧਾਂ ਲਾ ਦੇਣੀਆਂ DJ ਲਾ ਕੇ, ਅਤੇ ਸਾਡੀਆਂ ਹੁਣ ਹੇਲੀਆਂ ਕੋਈ ਸੀਮਿੰਟ ਲਾਉਣ ਵਾਲਾ ਨਹੀਂ। ਉਹਨੇ ਕਿਹਾ ਪਾਰਟੀ ਕਰਾ ਦਈਏ, ਉਹ ਕਹਿੰਦਾ ਕਰ ਦਿਓ। ਜਦੋਂ ਪਾਰਟੀ ਕੀਤੀ ਉਹਨੇ ਮਾੜੀ ਜਿਹੀ ਛੇੜ ਛੇੜੀ, ਉਹ ਕਹਿੰਦਾ ਤੇਰੀ ਘਰ ਵਾਲੀ ਅਨਪੜ੍ਹ ਆ, ਇਹਨੂੰ ਅਕਲ ਉਕਲ ਨਹੀਂ ਹੈਗੀ, ਪਾਰਟੀ ਦੇ ਬੰਦੇ ਆਏ ਵੱਡੇ, ਇਹਨੂੰ ਥੋੜ੍ਹਾ ਜਿਹਾ ਸਾਈਡ ਸੂਟ 'ਤੇ ਕਰ ਦੇ। ਉਹਨੇ ਦੋਵਾਂ 'ਚ ਨੋਕ ਚੋਕ ਕਰਾਤੀ, ਪਾਰਟੀ ਉਹਦੇ ਕੋਲੋਂ ਸ਼ਰਾਬ ਡੁੱਲ ਗਈ ਗੈਸਟ ਦੇ ਉੱਤੇ, ਉਹਨੇ ਆਪਣੀ ਘਰ ਵਾਲੀ ਕੁੱਟਤੀ, ਰੌਲਾ ਪੈ ਗਿਆ, ਪੈਸਾ ਲਵਾਤਾ, ਬਰਬਾਦ ਕਰਤਾ। ਜਦੋਂ ਰਾਤ ਨੂੰ ਸਭ ਕੁਝ ਉਜਾੜ ਕੇ ਉਹ ਕਿਸਾਨ ਸੜਕ 'ਤੇ ਬੈਠਾ ਸੀ ਨਾ, ਅਤੇ ਸ਼ੈਤਾਨ ਨੇ ਮੋਢੇ 'ਤੇ ਹੱਥ ਰੱਖ ਕੇ ਕਹਿੰਦਾ ਚੰਗਾ ਜਵਾਨਾ, ਮੇਰਾ ਇੰਨਾ ਹੀ ਕੰਮ ਸੀ। ਇਹ ਆਰਡੀਨੈਂਸ ਬਿੱਲ ਨਹੀਂ ਹੈ, ਇਹ ਤੁਹਾਨੂੰ ਥਾਪੀ ਮਿਲੀ ਹੈ ਮੋਦੀ ਵੱਲੋਂ ਵੀ ਚੰਗਾ ਜਵਾਨੋ, ਆਪਣਾ ਤਾਂ ਇੰਨਾ ਹੀ ਕੰਮ ਸੀ, ਹੁਣ ਤੁਸੀਂ ਬੈਠੇ ਰਹੋ ਸੜਕਾਂ 'ਤੇ। ਜਸਵੰਤ ਸਿੰਘ ਕੰਵਲ ਨੇ ਅੱਜ ਤੋਂ 12 ਸਾਲ ਪਹਿਲਾਂ ਇੱਕ ਗੁਹਾਰ ਮਾਰੀ ਸੀ, ਹੋ ਸਕਦਾ ਪਹਿਲਾਂ ਹੀ ਮਾਰੀ ਹੋਵੇ, ਮੈਨੂੰ ਤਾਂ 12 ਸਾਲਾਂ ਦਾ ਪਤਾ। ਉਹਨੇ ਲਿਖਿਆ ਸੀ ਪੰਜਾਬੀਓ ਜੀਣਾ ਕਿ ਮਰਨਾ, ਉਹਦੀ ਕਿਤਾਬ ਦਾ ਟਾਈਟਲ ਸੀ ਪੰਜਾਬੀਓ ਜੀਣਾ ਕਿ ਮਰਨਾ। ਉਹਦੇ ਵਿੱਚ ਉਹਨੇ ਖੇਤੀ ਦੇ ਇੱਕ ਕੌਲਮ ਵਿੱਚ ਜਾ ਕੇ, ਅੱਜ ਵੀ ਪੜ੍ਹ ਲਿਓ, ਲਿਖਿਆ ਸੀ ਕਿਸਾਨੋ 3 ਸਾਲ ਵਾਸਤੇ ਆਪਣੀਆਂ ਫਸਲਾਂ ਖਾਲੀ ਛੱਡ ਦਿਓ, ਸਿਰਫ ਆਪਣੇ ਪਰਿਵਾਰ ਵਾਸਤੇ ਬੀਜੋ 3 ਸਾਲ ਵਾਸਤੇ। MLA ਵੋਟਾਂ ਮੰਗਣ ਨਹੀਂ ਆਏਗਾ, ਝੋਲੀ ਫਲਾ ਕੇ ਤੁਹਾਡੇ ਘਰੇ ਅਨਾਜ ਦੇ ਦਾਣੇ ਮੰਗਣ ਆਏਗਾ। ਤੁਹਾਨੂੰ ਸਮਝ ਆ ਰਹੀ? 3 ਸਾਲ ਖੇਤੀਆਂ ਖਾਲੀ ਛੱਡ ਦਿਓ, ਕੱਖ ਨਾ ਬੀਜੋ, ਆਪਣੇ ਪਰਿਵਾਰ ਵਾਸਤੇ ਬੀਜੋ। ਤੁਹਾਨੂੰ ਸਿਰਫ ਬਾਜ਼ਾਰ 'ਚੋਂ ਲੂਣ ਲੈ ਕੇ ਆਉਣਾ ਪੈਂਦਾ, ਬਾਕੀ ਤੁਹਾਡੇ ਸਭ ਕੁਝ ਘਰੇ ਹੈ। ਅਤੇ ਝੋਲੀਆਂ ਅੱਡ ਕੇ MLA ਜਿੰਨਾ ਅੱਗੇ ਤੁਸੀਂ ਅੱਜ ਕਹਿੰਦੇ ਨਾ MLA ਇੱਥੇ ਆਵੇ ਸਾਡੇ ਨਾਲ ਗੱਲ ਕਰਨ, ਨਹੀਂ ਨਹੀਂ, ਤੁਸੀਂ ਆਪਣੇ ਘਰ AC 'ਚ ਬੈਠੇ ਹੋ, MLA ਉੱਥੇ ਆਏਗਾ ਕਿ ਭਾਈ ਕਰ ਦਿਓ ਕਿਰਪਾ, ਅਨਾਜ ਬੀਜ ਦਿਓ, ਮਰ ਚੱਲੇ ਭੁੱਖੇ। ਉਹਨੂੰ ਕਹਿੰਦਾ ਨਹੀਂ ਨਹੀਂ ਭਾਈ, ਟਾਈਮ ਨਹੀਂ ਹੈਗਾ, ਜਦੋਂ ਹੋਏਗਾ ਵੇਖਾਂਗੇ। ਇਹ ਸਾਡਾ ਐਟੀਟਿਊਡ ਚਾਹੀਦਾ ਸੀ, ਅਸੀਂ ਉਹਨਾਂ ਦਾ ਐਟੀਟਿਊਡ ਚੱਲਦੇ ਫਿਰਦੇ ਹਾਂ। ਸੋ ਇਸ ਕਰਕੇ ਵੀਰੋ ਬੇਨਤੀ ਹੈ, ਆਪਣੇ ਦੁਸ਼ਮਣ ਨੂੰ ਪਹਿਚਾਣੋ, ਇਹ ਵੇਖੋ ਤੁਹਾਡਾ ਟੀਚਾ ਕੀ ਹੈ। ਵਪਾਰੀ, ਵਪਾਰੀ ਹੈ ਤੁਹਾਡਾ ਟੀਚਾ 63 ਟ੍ਰਿਲੀਅਨ ਰੁਪੀਜ਼ ਵਾਲਾ, ਕਿ ਜਿਹੜੀ ਸਰਕਾਰ ਹੈ ਜਿਹਦੇ ਪਿੱਛੇ ਲੁੱਕ ਕੇ ਉਹਨੇ ਤੁਹਾਡੇ 'ਤੇ ਹਮਲਾ ਕਰਨਾ। ਹੁਣ ਤੁਸੀਂ ਵੇਖੋ ਵੀ ਸਰਕਾਰ ਠੋਕਣੀ ਹੈ
कि वह व्यापारी ठोकना, जे व्यापारी ठोकना तो मैं पहला कहता 28 पंजाब दियां सरकारां अज ही बना सकदा हो। तो तुहाडे कोलों अगले दी पई होई एक फुट वट नहीं जरी जांदी, तुसीं व्यापारी नूं कित्थों चल लोगे। तो मेरे वीरो ऑरगैनिक बीजो, अपने परिवार वास्ते घट्टो घट जहर रहित खेती करो, अपने आप नूं बचाओ। किसानों तुहाडे कोल बहुत कुछ आ, तुसीं सोना सोने की चिड़ी एवें नहीं सी कहिंदे सोना उगा सकदे आ धरती दे विच, तुसीं सोना ते सोने वाला कदे गरीब नहीं हुंदा, फाह लैके नहीं मरदा। इन्या कहिंदा होया खेमा दा जाचक, हाँ जी सारे मेरे वीर आए हुए सज्जणा नूं जिहड़े इत्थे बैठ के विरोध कर रहे हो, मेरा सिजदा है, मेरा सिजदा है। तो साडे वल्लों अच्छा वीरे जे शब्द असी पहला सुनना सी कन्न खड़े करन, हुण असी सुनावांगे इबादत करन। तो इस करके इबादती मूड दे विच आ जाओ, जिहड़े बंदे सिर ढक सकदे आ कृपा करके सिर ढक लो, ते जे नहीं तो कोई गल नहीं। नानक साहब दिल विच वसदा आ, नानक साहब दिल विच जांदा आ। सो आओ असी गुरु नानक साहब सच्चे पातशाह जी की बाणी, हक पराया नानका उस सूअर उस गाए, ये हुण मैं तां पढ़न लगा जिद के, क्योंकि जिहड़े बंदे तुहाडे नाल धक्का करदे उह गां नूं मां मंनदे आ, इदां ही है। फिर गुरबाणी तां उत्थे सट मारदी जिथे जख्म होवे, तुहाडे नाल धक्का करदा जिहड़ा गां नूं मां मंनदा है। तो मैं उन्हूं कहिंदा वी मोदी साहब वेख लो गां खाणी है कि किसानां दे हक देणे है। पर एक गल याद रखियो, असी मुड़ के ये नहीं कहना भी मोदी साहब गां नहीं खाते, असी कहना कि आर्डिनेंस पास होए इहदा मतलब गां दा मास प्लेट च पा के मोदी दे टेबल ते आ गया। क्यों? क्योंकि मेरा बाबा नानक कहिंदा हक पराया नानका उस सूअर उस गाए, गुरपीर हामा ता भरे जा मुरदार ना खाए। तो आओ हक पराया नानका उस सूअर उस गाए। एक ओंकार सतनाम करता पुरख निरभउ निरवैर अकाल मूरत अजूनी सै गुरप्रसाद हक पराया नानका हक पराया हक पराया नानका हक पराया नानका उस सूअर उस गाए उस सूअर उस गाए हक पराया नानका हक पराया नानका
ਕਾ ਗੁਰ ਪੀਰ ਹਾਮਾ ਤਾ ਪਰੇ ਗੁਰ ਪੀਰ ਹਾਮਾ ਤਾ ਪਰੇ ਜਾ ਮੁਰਦਾਰ ਨਾ ਖਾਏ ਜਾ ਮੁਰਦਾਰ ਨਾ ਖਾਏ ਹੱਕ ਪਰਾਇਆ ਨਾਨਕਾ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ ਹੱਕ ਪਰਾਇਆ ਨਾਨਕਾ ਹੱਕ ਪਰਾਇਆ ਨਾਨਕਾ ਗੱਲੀ ਪਿਸਤ ਨਾ ਜਾਏ ਗੱਲੀ ਪਿਸਤ ਨਾ ਜਾਏ ਛੂਟੇ ਸੱਚ ਕਮਾਏ ਛੂਟੇ ਸੱਚ ਕਮਾਏ ਮਾਰਨ ਪਾਹੇ ਹਰਾਮ ਮੈਂ ਮਾਰਨ ਪਾਹੇ ਹਰਾਮ ਮੈਂ ਹੋਏ ਹਲਾਲ ਨਾ ਜਾਏ ਹੋਏ ਹਲਾਲ ਨਾ ਜਾਏ ਹੱਕ ਪਰਾਇਆ ਨਾਨਕਾ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ ਉਸ ਸੂਅਰ ਉਸ ਗਾਏ ਹੱਕ ਪਰਾਇਆ ਨਾਨਕਾ ਹੱਕ ਪਰਾਇਆ ਨਾਨਕਾ ਨਾਨਕ ਗੱਲੀ ਕੂੜਈ ਨਾਨਕ ਨਾਨਕ ਗੱਲੀ ਕੂੜਈ ਨਾਨਕ ਗੱਲੀ ਨਾਨਕ ਗੱਲੀ ਕੂੜਈ ਗੱਲੀ ਅਸੀਂ ਚੰਗੀਆਂ ਆ ਚਾਰੀ ਬੁਰੀਆਂ ਗੱਲੀ ਅਸੀਂ ਚੰਗੀਆਂ ਆ ਚਾਰੀ ਬੁਰੀਆਂ ਮਨੁੱਖ ਸੁੱਧਾਂ ਕਾਲੀਆਂ ਬਾਹਰੋਂ ਚਿੱਟਵੀਆਂ ਮਨੁੱਖ ਸੁੱਧਾਂ ਕਾਲੀਆਂ ਬਾਹਰੋਂ ਚਿੱਟਵੀਆਂ ਰੀਸਾਂ ਕਰੇ ਤਿਨਾੜੀਆਂ ਜੋ ਸੇਵੇ ਦਰ ਖੜੀਆਂ ਗੱਲੀ ਅਸੀਂ ਚੰਗੀਆਂ ਆਚਾਰੀ ਬੁਰੀਆਂ ਨਾਨਕ ਗੱਲੀ ਕੂੜਈ ਨਾਨਕ ਗੱਲੀ ਕੂੜੋ ਪੱਲੇ ਪਾਏ ਕੂੜੋ ਪੱਲੇ ਪਾਏ ਹੱਕ ਪਰਾਇਆ ਨਾਨਕਾ ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ ਉਸ ਸੂਅਰ ਉਸ ਗਾਏ ਹੱਕ ਪਰਾਇਆ ਨਾਨਕਾ ਹੱਕ ਪਰਾਇਆ ਨਾਨਕਾ ਹੱਕ ਪਰਾਇਆ ਨਾਨਕਾ
ਇੱਕ ਪਰਾਇਆ ਨਾਨਕਾ। ਇਤਨੀ ਹਾਜ਼ਰੀ ਬੇਨਤੀ ਪ੍ਰਵਾਨ ਕਰਨੀ ਜੀ। ਅਖੀਰ ਉੱਤੇ ਮੈਂ ਆਪਣੇ ਗਾਇਕ ਵੀਰ ਅਦਾਕਾਰ ਜਿੰਨੇ ਵੀ ਸਾਡੇ ਸਮਰਥਨ ਦੇ ਵਿੱਚ ਨੇ ਉਹਨਾਂ ਨੂੰ ਮੈਂ ਇੱਕੋ ਅਖੀਰ ਉੱਤੇ ਇੱਕ ਹੀ ਗੱਲ ਕਹਿਣਾ ਚਾਹੁੰਦਾ ਕਿ ਪਲੀਜ਼ ਕਿਰਪਾ ਕਰਕੇ ਹੱਥ ਬੰਨ ਬੇਨਤੀ ਹੈ ਇਸ ਮੰਚ ਤੋਂ, ਕਿਉਂਕਿ ਹੁਣ ਸਾਰਿਆਂ ਹੀ ਸੁਣਨਾ, ਇਸ ਕਰਕੇ ਇਕੱਲੇ ਇਕੱਲੇ ਕੋਲ ਜਾਣ ਦੀ ਬਜਾਏ ਇੱਥੋਂ ਹੀ ਹੱਥ ਬੰਨ ਬੇਨਤੀ ਕਰ ਦਿੰਦਾ। ਵੇਖਿਓ ਦੁਸ਼ਮਣ ਤਾਕਤਵਰ ਆ, ਆਪਣੀ ਏਕਤਾ ਨਾ ਗਵਾਵਿਓ। ਉਹਨਾਂ ਪਰਖੱਚੇ ਉਡਾ ਦੇਣੇ ਆ ਜੇ ਉਹ ਆਪਣੀ ਆਈ ਤਾਂ ਆਏ, ਪਰ ਤੁਹਾਡੀ ਏਕਤਾ ਹੋਈ ਉਸ ਬਾਬੇ ਦੇ ਬੰਡਲ ਵਾਂਗੂ। ਤੀਲਾ ਤੀਲਾ ਟੁੱਟਣ ਨਾਲ ਚੰਗਾ ਬੰਡਲ ਬਣ ਜਾਓ, ਅਗਲਾ ਜ਼ੋਰ ਲਾ ਕੇ ਹੰਭ ਕੇ ਮਰ ਜਾਏਗਾ ਪਰ ਟੁੱਟਣਾ ਨਹੀਂ। ਸੋ ਟੁੱਟਿਓ ਨਾ। ਦੂਜੀ ਬੇਨਤੀ ਹੈ, ਸੱਭਿਅਕ ਗਾਣੇ ਗਾਓ। ਜਿੰਨੇ ਗਾਣੇ ਗਾਉਂਦੇ ਆ ਤੁਸੀਂ ਸੱਭਿਅਕ ਗਾਓ। ਅੱਜ ਤੱਕ ਜਿੰਨਾ ਤੁਸੀਂ ਮਾਰ ਲਓ ਕੁੱਟ ਲਓ ਲੈ ਗਏ ਰਫਲਾਂ ਗੋਲੀਆਂ, ਆਹ ਸਟੇਜ ਮੈਨੂੰ ਤਾਂ ਇੱਕ ਵੀ ਰਫਲ ਨਹੀਂ ਦਿਸੀ ਇਹਦੇ, ਜਿੱਥੇ ਹੱਕ ਲੈਣ ਦੀ ਵਾਰੀ ਉੱਥੇ ਇੱਕ ਵੀ ਰਫਲ ਨਹੀਂ ਦਿਨਾਲੀਆਂ। ਤੋ ਮੇਰੇ ਜਿੰਨੇ ਵੀ ਵੀਰ ਆ ਗਾਇਕ, ਉਹ ਕਿਰਪਾ ਕਰਕੇ ਥੋੜ੍ਹਾ ਜਿਹਾ ਸਾਵਧਾਨ ਹੋ ਜਾਓ, ਸੱਭਿਅਕ ਗਾਓ। ਜਿੱਦਾਂ ਵੀਰ ਸਿੰਘ ਕੱਲ੍ਹ ਵੀਰ ਗਾ ਕੇ ਗਿਆ ਸੀ, ਸੱਭਿਅਕ ਗਾਓ, ਸੱਭਿਅਕ, ਜਿਹਦੇ ਨਾਲ ਤੁਹਾਡੇ ਮਾਂ ਭੈਣ ਧੀ ਨੂੰ ਸੁਣ ਲੱਗਿਆਂ ਸ਼ਰਮ ਨਾ ਆਵੇ। ਤੁਸੀਂ ਵੀ ਸਿਰ ਉੱਚਾ ਕਰਕੇ ਜੀਓ, ਪੰਜਾਬੀਅਤ ਨੂੰ ਵੀ ਜੀਣ ਦਿਓ, ਮੋਰਚੇ ਨੂੰ ਅੱਗੇ ਵਧਾਓ, ਗਲਵਕੜੀ ਪਾਓ, ਏਕਤਾ ਬਣਾਓ। ਏਕਤਾ ਵਿੱਚ ਹੀ ਬਲ ਹੈ। ਵਾਹਿਗੁਰੂ ਜੀ ਕਾ ਖਾਲਸਾ। ਨਹੀਂ ਇੱਦਾਂ ਨਹੀਂ, ਅਨੰਦਪੁਰ ਸਾਹਿਬ ਵਾਲੀ ਫਤਿਹ ਹੋਣੀ ਚਾਹੀਦੀ। ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।